उधर एफआईआर रद्द होने तो बाद भाजपा आगू तजिंदर बग्गा का भी बयान सामने आया। उन्होंने कहा कि आखिरकार सच की जित हुई है, केजरीवाल की सियासत की पुठी गिनती शुरू हो गई है। तजिंदर बग्गा ने निशाना साधदिया होया कहा तो दस दिए कि तजिंदर बग्गा के खिलाफ भी मामला दर्ज किया गया और खासा बवाल जरा है वो देखने को मिले, जिस नाल उसनूं गिरफ्तार करने के लिए पंजाब पुलिस के आगू पहुंचे सन। हालांकि उदो दिल्ली पुलिस हरियाणा पुलिस सब ने जरा है इंटरवीन किया, लेकिन हूं आखिरकार जिस नाल मामला रद्द होया। सो निशाना तजिंदर बग्गा ने साधे कहा कि केजरीवाल की सियासत की पुठी गिनती शुरू हो गई है। राघव चड्ढा से केजरीवाल के इशारे से सरकार चलाना भगवंत मान बंद कर तजिंदर बग्गा भी कुमार विश्वास की तरह भगवंत मान नसीहत देते नजर आए हैं। बग्गा के कुमार विश्वास के खिलाफ पंजाब पुलिस वालों दर्ज FIR हाईकोर्ट ने दस दिए अज रद्द किया, जिस तो बाद यह जो बयान हूँ सामने आए हैं। खास तौर पर अरविंद केजरीवाल निशाने से जरा है ना आगू लिया गया, केजरीवाल खिलाफ बयानबाजी करने से दोहां के खिलाफ दस दिए कि FIR दर्ज हुई सी। तो खासी सियासत इस पूरे मामले से हुई थी जो दोहां विचकार मामला दर्ज किया गया सी, तो हुण यह FIR रद्द कोर्ट वालों कर दी गई। ਪਾਲ ਸਿੰਘ ਬੱਗਾ ਬੀਜੇਪੀ ਦੇ ਆਗੂ ਨੇ ਉਹਨਾਂ ਵੱਲੋਂ ਇੱਕ ਟਿੱਪਣੀ ਕੀਤੀ ਗਈ ਸੀ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਲੈ ਕੇ, ਜਿਸ ਤੋਂ ਬਾਅਦ ਮੁਕੱਦਮਾ ਦਰਜ ਹੋਇਆ, ਇੱਕ ਹਾਈ ਵੋਲਟੇਜ ਡਰਾਮਾ ਹੋਇਆ ਤੇ ਉਹਨਾਂ ਨੂੰ ਪੰਜਾਬ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ। ਹਾਲਾਂਕਿ ਉਸ ਮਾਮਲੇ ਤੇ ਵੀ ਖੂਬ ਸਾਰੀ ਇੱਕ ਰਾਜਨੀਤੀ ਵੀ ਹੋਈ ਤੇ ਹੁਣ ਤਜਿੰਦਰਪਾਲ ਸਿੰਘ ਬੱਗਾ ਤੇ ਹੋਇਆ ਉਹ ਮੁਕੱਦਮਾ ਮਾਨਨੀਏ ਹਾਈਕੋਰਟ ਵੱਲੋਂ ਖਾਰਜ ਕਰ ਦਿੱਤਾ ਗਿਆ, ਉਹ FIR ਰੱਦ ਹੋ ਚੁੱਕੀ ਹੈ। ਮੇਰੇ ਨਾਲ ਬੱਗਾ ਸਾਹਿਬ ਮੌਜੂਦ ਨੇ। ਬੱਗਾ ਸਾਹਿਬ ਵਧਾਈ ਦਿਆਂ ਕਿ FIR ਜਿਹੜੀ ਉਹ ਰੱਦ ਹੋ ਚੁੱਕੀ ਹੈ। ਦੇਖੇ ਮੈਂ ਇੱਕ ਗੱਲ ਕਰਦਾ ਚਾਹਨਾ, ਸੱਤਵੇਂ ਵਿਜੇ ਤੇ ਔਰ ਅੱਜ ਕੋਰਟ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਹਾਰ ਹੋਈ ਹੈ, ਹੁਣ ਜਲਦੀ ਦਿੱਲੀ ਦੇ ਵਿੱਚ ਕੇਜਰੀਵਾਲ ਦੀ ਹਾਰ ਹੋਏਗੀ। ਕੇਜਰੀਵਾਲ ਦੀ ਰਾਜਨੀਤੀ ਦੀ ਉਲਟੀ ਗਿਣਤੀ ਅੱਜ ਤੋਂ ਸਮਝ ਲਓ ਸ਼ੁਰੂ ਹੋ ਗਈ। ਅਰਵਿੰਦ ਕੇਜਰੀਵਾਲ ਜਿਸ ਤਰੀਕੇ ਨਾਲ ਪੰਜਾਬ ਸਰਕਾਰ ਆਉਣ ਤੋਂ ਬਾਅਦ ਉਹਨੇ ਨਜਾਇਜ਼ ਤਰੀਕੇ ਨਾਲ ਗ੍ਰਿਫਤਾਰੀਆਂ ਚਾਲੂ ਕੀਤੀਆਂ, ਲੋਕਾਂ ਦੇ ਖਿਲਾਫ FIR ਚਾਲੂ ਕੀਤੀ, ਮੇਰੇ ਹੀ ਖਿਲਾਫ ਨਹੀਂ ਤੁਹਾਡੇ ਚੈਨਲ ਦੇ ਜਿਹੜੇ MD ਸਾਹਿਬ ਸੀ ਉਹਨਾਂ ਨੇ, ਕਿਉਂਕਿ ਭਗਵੰਤ ਮਾਨ ਦੇ ਖਿਲਾਫ ਇੱਕ ਪੁੱਲ ਵਾਲੀ ਖਬਰ ਦਿਖਾਈ ਕਿ ਕਿਵੇਂ 5 ਲੱਖ ਦੇ 5,000 ਦੇ ਪੁੱਲ ਨੂੰ ਉਹਨਾਂ ਨੇ ਇੱਕ ਖੰਭੇ ਵਾਲੀ ਜਿਹੜੀ ਖਬਰ ਦਿਖਾਈ ਉਹਨੂੰ 5 ਕਰੋੜ ਜਾਂ ਕਿੰਨੇ ਦਾ ਇਹਨਾਂ ਨੇ ਬਣਾ ਕੇ ਦਿਖਾਇਆ ਗਿਆ, ਇਸ ਲਈ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਅਸੀਂ ਅਰਵਿੰਦ ਕੇਜਰੀਵਾਲ ਤੋਂ ਪੁੱਛਿਆ ਕਿ ਤੂੰ ਇਹ ਕਿਹਾ ਸੀ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਦਬੀ ਕਰਨ ਵਾਲੇ ਨੂੰ ਮੈਂ 24 ਘੰਟੇ ਦੇ ਅੰਦਰ ਜੇਲ੍ਹ ਵਿੱਚ ਭੇਜਾਂਗਾ, ਤੂੰ ਜੇਲ੍ਹ ਵਿੱਚ ਨਹੀਂ ਭੇਜਿਆ, ਕਿ ਸਵਾਲ ਪੁੱਛਣਾ ਨਜਾਇਜ਼ ਹੈ। ਮੈਨੂੰ ਪੁਲਿਸ ਵਾਲਿਆਂ ਨੇ ਕਿਹਾ ਕਿ ਤੁਸੀਂ ਅਗਰ ਸਵਾਲ ਪੁੱਛਣਾ ਬੰਦ ਕਰ ਦਿਓ ਤਾਂ ਤੁਹਾਡੇ ਸਾਰੇ ਕੇਸ ਵਾਪਸ ਹੋ ਜਾਣਗੇ, ਮੇਰੇ ਤੇ FIR ਹੋ ਗਏ। ਕੇਜਰੀਵਾਲ ਨੇ ਕਿਹਾ ਸੀ ਕਿ ਮੈਂ ਮਹੀਨੇ ਦੇ ਅੰਦਰ ਪੰਜਾਬ ਦੇ ਡਰੱਗਸ ਖਤਮ ਕਰ ਦਾਂਗਾ, ਮੈਂ ਪੁੱਛਿਆ ਕਿ ਕਿੰਨੇ ਡਰੱਗਸ ਡੀਲਰ ਤੁਸੀਂ ਗ੍ਰਿਫਤਾਰ ਕੀਤੇ ਨੇ ਤੇ ਮੇਰੇ ਖਿਲਾਫ FIR ਹੋ ਗਈ। ਤੇ ਕਹਿਣ ਦਾ ਮਤਲਬ ਇਹ ਵੇਖੀ ਕੇਜਰੀਵਾਲ ਦਾ ਇਹ ਕਹਿਣਾ ਸੀ ਕਿ ਮੇਰੇ ਖਿਲਾਫ ਅਗਰ ਤੁਸੀਂ ਸਵਾਲ ਪੁੱਛੋਗੇ ਤੇ ਤੁਹਾਡੇ ਖਿਲਾਫ FIR ਹੋਏਗੀ। ਇਹ ਰਾਜਨੀਤੀ ਦਾ ਵਿਸ਼ੇ ਨਹੀਂ ਸੀ, ਕਿਉਂਕਿ ਦੇਖੋ ਜਿਹੜੀ ਮੇਰੇ ਖਿਲਾਫ ਤੁਸੀਂ ਮੁਹਾਲੀ ਦੀ ਪੁਲਿਸ, ਮੇਰਾ ਕੇਸ ਸ਼ਹਿਰ ਮੁਹਾਲੀ ਦੇ ਹੋਇਆ ਜਦ ਸਾਰੀ ਪੁਲਿਸ ਇੱਥੇ ਦਿੱਲੀ ਦੇ ਮੈਨੂੰ ਗ੍ਰਿਫਤਾਰ ਕਰਨਾ ਆਇਆ ਸੀ, 2 ਦਿਨ ਬਾਅਦ ਤੁਸੀਂ ਦੇਖਿਆ ਮੁਹਾਲੀ ਦੇ ਅੰਦਰ ਬੰਬ ਬਲਾਸਟ ਹੋ ਗਿਆ, ਸਿੱਧੂ ਮੂਸੇਵਾਲੇ ਦੀ ਜਿਹੜੀ ਹੱਤਿਆ ਹੋਈ, ਕਿਉਂਕਿ ਪੰਜਾਬ ਦੀ ਸਾਰੀ ਪੁਲਿਸ ਨੂੰ ਸਿਰਫ ਇੱਕ ਕੰਮ ਦੇ ਦਿੱਤਾ ਗਿਆ ਸੀ ਕਿ ਤੁਸੀਂ ਇਹ ਦੇਖੋ ਕਿ ਕੇਜਰੀਵਾਲ ਦੇ ਖਿਲਾਫ ਤਾਂ ਕੋਈ ਨਹੀਂ ਕਰਦਾ, ਪੰਜਾਬ ਪੁਲਿਸ ਕੋਲ ਹੋਰ ਕੋਈ ਕੰਮ ਹੀ ਨਹੀਂ ਸੀ। ਤੇ ਅੱਜ ਜਿਹੜਾ ਇਹ ਫੈਸਲਾ ਹੈਗਾ ਅਰਵਿੰਦ ਕੇਜਰੀਵਾਲ ਦੇ ਮੂੰਹ ਤੇ ਕਰਾਰਾ ਤਮਾਚਾ ਹੈਗਾ, ਔਰ ਮੈਂ ਭਗਵੰਤ ਮਾਨ ਜੀ ਨੂੰ ਸੰਦੇਸ਼ ਦੇਣਾ ਚਾਹੁੰਦਾ ਵਾਂ ਕਿ ਲੋਕਾਂ ਨੇ ਤੁਹਾਨੂੰ ਮੈਂਡੇਟ ਦਿੱਤਾ ਹੈ, ਤੁਸੀਂ ਦਿੱਲੀ ਤੋਂ ਪੁੱਛ ਕੇ ਰਾਘਵ ਚੱਡਾ ਤੋਂ ਪੁੱਛ ਕੇ ਕੇਜਰੀਵਾਲ ਤੋਂ ਪੁੱਛ ਕੇ ਸਰਕਾਰ ਚਲਾਉਣਾ ਬੰਦ ਕਰੋ ਔਰ ਆਪਣੇ ਜ਼ਿਆਦਾ ਸਰਕਾਰ ਪੁਲਿਸ ਦੀ ਦੁਰਵਰਤੋਂ ਦੇਖਦੇ ਹੋ ਇਸ ਪੂਰੇ ਦੇ ਵਿੱਚ? ਦੇਖੋ ਪੰਜਾਬ ਪੁਲਿਸ ਮੈਨੂੰ ਲੱਗਦਾ ਕਿ ਮੋਰੇ ਦੀ ਤਰ੍ਹਾਂ ਕੰਮ ਕਰ ਰਹੀ ਸੀ, ਸੱਤਾ ਹੈ ਸੱਤਾ ਨੇ ਜੋ ਕਿਹਾ ਉਹਦੇ ਇਸ਼ਾਰੇ ਤੇ ਕਰ ਰਹੀ ਸੀ। ਪੰਜਾਬ ਪੁਲਿਸ ਮੈਨੂੰ ਕਈ ਅਫਸਰਾਂ ਨੇ ਕੱਲੇ 'ਚ ਕਿਹਾ ਕਿ ਅਸੀਂ ਮਜਬੂਰ ਹੈਗੇ ਸੀ, ਸਾਨੂੰ ਤਾਂ ਦੇਖੋ ਦਿੱਲੀ ਤੋਂ ਫੋਨ ਆਉਂਦਾ, ਸਾਨੂੰ ਤਾਂ ਪੰਜਾਬ ਕਹਿੰਦੇ ਸਾਨੂੰ ਅਨੁਸਿਤ ਭਗਵੰਤ ਮਾਨ ਵੀ ਆਰਡਰ ਨਹੀਂ ਲੈਂਦੇ, ਕੇਜਰੀਵਾਲ ਦਿੱਲੀ ਤੋਂ ਫੋਨ ਕਰਦਾ ਹੈ ਔਰ ਉਹਦੇ ਆਰਡਰ 'ਤੇ ਅਸੀਂ ਜੋ ਵੀ ਸਾਨੂੰ ਕਰਨਾ ਪੈਂਦਾ। ਅੱਗੇ ਤਜਿੰਦਰਪਾਲ ਬੱਗਾ ਦਾ ਕੀ ਕੰਮ ਹੈ, ਕੀ ਕਿਸ ਤਰੀਕੇ ਨਾਲ ਇਸ ਮਾਮਲੇ 'ਚ ਅੱਗੇ ਵਧਣ ਵਾਲੇ? ਨਹੀਂ ਅਸੀਂ ਤਾਂ ਦੇਖੋ ਮੈਂ ਕਹਿ ਰਿਹਾ ਅਸੀਂ ਉਹ ਮੰਗਾਂ ਨੂੰ ਲੈ ਕੇ ਫਿਰ ਅਸੀਂ ਪ੍ਰੋਟੈਸਟ ਕਰਾਂਗੇ ਔਰ ਅਸੀਂ ਚੰਡੀਗੜ੍ਹ ਵੀ ਜਾਣਾ ਪਿਆ ਤੇ ਅਗਰ ਭਗਵੰਤ ਮਾਨ ਨੂੰ ਨਹੀਂ ਮੰਨਦੇ ਤਾਂ ਅਸੀਂ ਉਹਦੀ ਕੋਠੀ ਦੇ ਬਾਰੇ ਵੀ ਪ੍ਰੋਟੈਸਟ ਕਰਾਂਗੇ। ਬਹੁਤ ਧੰਨਵਾਦ। ਤੇ ਇਹ ਸਨ ਸਾਡੇ ਨਾਲ ਤਜਿੰਦਰਪਾਲ ਸਿੰਘ ਬੱਗਾ, ਕੈਮਰਾਮੈਨ ਸੁਧੀਰ ਦੇ ਨਾਲ ਹਰਪ੍ਰੀਤ ਸਿੰਘ, PTC ਨਿਊਜ਼ ਦਿੱਲੀ।